ਅੱਗੇ ਹੋਰ ਆਇਆ ਸੀ ਉਹ ਦੂਸਰਾ ਸਿਸਟਮ ਚੱਲ ਪਿਆ ਅੱਛਾ ਇੱਥੋਂ ਲਵਾਉਣਾ ਫੁੱਲ ਪਾ ਇਹ ਵੇਖ ਅੱਛਾ ਨਹੀਂ ਇਹ ਠਹਿਰ ਜਾ ਮੈਂ ਸਿੱਧਾ ਕਰਨਾ ਇੱਕ ਸਾਈਡ ਅੱਛਾ ਜਦੋਂ ਮਰਜ਼ੀ ਲਾ ਲਓ ਦੱਸ ਹਾਂ ਅੱਛਾ ਇਹਨੇ ਪੁੱਠਾ ਜਿਹਾ ਅੱਛਾ ਇਹ ਉਠਾ ਹੋਇਆ ਹੈ ਇਹ ਉਲਟਾ ਹਾਂ ਇਹਨੇ ਕਿਹਾ ਯਾਨੀ ਇਹਦੇ ਵਿੱਚ ਰਿਕਾਰਡਿੰਗ ਹੋ ਰਹੀ ਹੈ ਤੇ ਉੱਥੇ ਆ ਰਿਹਾ ਸਕਰੀਨ ਵਿੱਚ ਆ ਰਿਹਾ ਸਾਰਾ ਕੁਝ ਅੱਛਾ ਤੇ ਮਜ਼ੇ ਦੀ ਗੱਲ ਹੈ ਇਹਨੂੰ ਨਾ ਤੁਸੀਂ ਇੱਥੇ ਹਾਂ ਲੋਹੇ ਨੂੰ ਲਾ ਦਿਓ ਲੋਹਾ ਇਹ ਲੋਹਾ ਨਹੀਂ ਲੱਕੜ ਹੈ ਇਹ ਲੋਹਾ ਜੇ ਲੋਹਾ ਹੈ ਨਾ ਹੁਣ ਮੈਨੂੰ ਨਜ਼ਰ ਆ ਰਿਹਾ ਦੇਖੇ ਉੱਥੋਂ ਆਹੋ ਠੀਕ ਹੈ ਨਾ ਇਹ ਲੋਹੇ ਦੀ ਚੀਜ਼ਾਂ ਨਾਲ ਆਰਾਮ ਨਾਲ ਚਿਪਕ ਜਾਂਦਾ ਇਹ ਜਾਲੀ ਵੀ ਲੋਹਾ ਸਹੀ ਲੋਹੇ ਦੇ ਮੇਨ ਹੋਵੇ ਨਾ ਪਕੜ ਕਰ ਸਹੀ ਲੋਹੇ ਨੂੰ ਪਕੜ ਕਰਦਾ ਇਹ ਦੇਖ ਇਹਨੂੰ ਫੜ ਲਿਆ ਆਹੋ ਆ ਗਿਆ ਇਹਨੂੰ ਫੜ ਕੇ ਨਾ ਜ਼ਰਾ ਜੀ ਅੰਦਰ ਰੱਖੋ ਇੰਜ ਇਹ ਪਿੰਨਾਂ ਨਾਲ ਡਾਲੋ ਜ਼ਰਾ ਇੰਜ ਆਓ ਜ਼ਰਾ ਹਾਂਜੀ ਹਾਂ ਪਾਓ ਉਹ ਤਾਂ ਫੌਰਨ ਹੀ ਹੱਥ ਚ ਆਪੇ ਜਾਂਦਾ ਨਾ ਆਪੇ ਜਾਓਗੇ ਬਾਜ ਦੇ ਵਿੱਚ ਦੋ ਚੀਜ਼ ਫੜ ਦੋਵੇਂ ਫੜ ਇਹ ਵੀ ਫੜ ਮੈਂ ਦੇਖ ਲਿਆ 17 ਸਾਲ ਪਾ ਬਾਅਦ ਦਿਓ ਜ਼ਰਾ। ਕਰਕੇ ਚਲਾ ਜਾਂਦਾ ਹੈ ਉਹ ਛਿੜਚ ਕਰਕੇ ਜਾਂਦਾ ਅੰਦਰ। ਇਹਨੂੰ ਨੱਪ ਕੇ ਨਾ ਇੱਥੋਂ ਬਾਹਰ ਮੈਂ ਕੱਢਣਾ ਸਮਝ ਆਇਆ ਉਹ ਲੱਗਾ ਨਾ ਲਾ ਕੇ। ਦੋਵੇਂ ਫੜ ਇਹ ਵੀ ਫੜ ਕੇ ਇਹ ਚ ਪਾ ਇਹ ਨਹੀਂ ਇਹ ਵੀ ਪਾ ਇਹਨੂੰ ਫੜ ਕੇ ਵਿੱਚ ਪਾ ਹਾਂ ਦੇਖ ਕਿਵੇਂ ਜਾਏਗਾ ਜ਼ੋਰ ਲਾ ਛੱਡ ਦੇ ਭਾਵੇਂ ਇੰਜ ਹੀ ਉਹ ਆਪੇ ਜਾਂਦਾ ਦੂਰੋਂ ਜਾਂਦਾ ਨਾ ਇਹ ਵੇਖ ਹੁਣ ਇਹ ਦੇਖ ਇਹ ਪਾ ਇਹ ਪੜੀ ਅੱਛਾ ਇਹਦੇ ਚਲਾਇਆ ਹੁਣ ਇਹਦੇ ਚ ਚਲਾਣਾ ਹੁਣ ਤੁਸੀਂ ਨਾ ਇੰਜ ਇਹ ਇੰਜ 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 ਪਾ ਇਹ ਪੜੋ ਇੰਜ ਪਾਣਾ ਨਹੀਂ ਤੁਸੀਂ ਇਹ ਫੜੋ ਨਾ ਇਸ ਤਰ੍ਹਾਂ ਲਾਣਾ ਆਪ ਹੀ ਗਿਆ ਨਾ ਜਾ ਰਿਹਾ ਸੀ ਇਸ ਤਰ੍ਹਾਂ ਰੱਖ ਲਓ ਹਾਂ ਇਹ ਤੁਸੀਂ ਖੜਾ ਕਰ ਸਕਦੇ ਹੋ ਟੇੜਾ ਮੇੜਾ ਕਰ ਸਕਦੇ ਹੋ ਇੰਜ ਕਰ ਸਕਦੇ ਹੋ ਕਿ ਹਾਂ ਵੀ ਅੱਛਾ ਇਹਨੂੰ ਦੀਵਾਰ ਦੇ ਨਾਲ ਵੀ ਲਾ ਸਕਦੇ ਹੋ ਇੰਜ ਕਰਕੇ ਨਾ ਜੇ ਕੈਪ ਹਟਾਵਾਂ ਨਾ ਇਹਦਾ ਸਟicker ਲਾ ਦੇਵਾਂ ਇਹ ਸਟicker ਲਾ ਕੇ ਫਿਰ ਜਿੱਥੇ ਮਰਜ਼ੀ ਲਾ ਦਿਓ ਇਹਨੂੰ ਗਾਰੇ ਲੱਗਾ ਰਹਾ ਪਿਆ ਹਾਂ ਅੱਛਾ ਇਹਨੂੰ ਨਾ ਇਹ ਹੁਣ ਆਇਆ ਨੇ ਹਾਂ ਕਦੋਂ ਦਾ ਆਇਆ ਕੋਈ 6 ਮਹੀਨੇ 8 ਮਹੀਨੇ 6 ਮਹੀਨੇ ਹੋ ਗਏ 7 ਮਹੀਨੇ ਨਹੀਂ ਮੇਰੇ ਕੋਲ ਤਾਂ ਹੁਣ ਆਇਆ ਮੇਰੇ ਕੋਲ ਤਾਂ ਹੁਣ ਹੀ ਮੈਂ ਲਿਆ ਕਿੰਨੇ ਦਾ ਇਹ ਫੜ ਦਾ ਇਹ ਚਲਾ ਇਹਦੇ ਨਾਲ ਨਾ ਦੂਰੋਂ ਟੱਚ ਕਰਕੇ ਸਿੱਧਾ ਕਿ ਨਹੀਂ ਆਪੇ ਜਾਂਦਾ ਸਿੱਧਾ ਆਪਣੀ ਜਗ੍ਹਾ ਤੇ ਖੁਦ ਹੀ ਪਹੁੰਚ ਜਾਂਦਾ ਅੱਛਾ ਕਿੰਨੇ ਦਾ ਲੈਣੇ ਇਹ ਹੈਗਾ ਵੈਸੇ ਬਾਜ਼ਾਰ 'ਚ ਹੈਗਾ 1,40,000 ਦਾ ਹਾਂ ਤੇ ਭਰਾ ਕਹਿ ਰਿਹਾ ਸੀ ਕਿ ਯਾਰ ਤੂੰ ਲੈ ਲੈ ਤੇ ਮੈਂ ਉਹਨੂੰ ਕਿਹਾ ਸੀ ਹਾਂ ਦੁਬਈ ਤੋਂ ਮੈਂ ਤਾਂ ਲਾਹੌਰ ਤੋਂ ਪਾਕਿਸਤਾਨ ਤੋਂ ਹੀ ਲਿਆ ਭਰਾ ਕਹਿ ਰਿਹਾ ਸੀ ਮੈਨੂੰ ਕਿ ਜੇ ਤੂੰ ਵੀਡੀਓ ਬਣਾਉਣੀ ਹੈ ਤੇ ਲੈ ਲੈ